ਬਾਬਾ ਕਾਇਦੇ ਆਦਮ ਆ ਕੇ ਵੇਖ ਲੈ ਆਪਣਾ ਦੇਸ਼, ਸਾਨੂੰ ਤਾਂ ਹੁਣ ਲੱਗਦਾ ਜਿਉਂ ਰਹਿੰਦੇ ਹਾਂ ਆਪਣਾ ਦੇਸ਼। ਬੇਪਨਾਹ ਕੁਰਬਾਨੀਆਂ ਦੇ ਕੇ ਜਿਹਨੂੰ ਅਸਾਂ ਬਣਾਇਆ ਹੈ, ਸਾਰੇ ਨੂੰ ਲੁੱਟ ਲੁੱਟ ਖਾ ਕੇ ਕੀ ਚਾਚਾ ਕੀ ਤਾਇਆ ਹੈ। ਨਾ ਕੋਈ ਥੱਲੇ ਚਾਦਰ ਰਹਿ ਗਈ, ਨਾ ਕੋਈ ਉੱਤੇ ਕੇਸ। ਬਾਬਾ ਕਾਇਦੇ ਆਦਮ ਆ ਕੇ ਵੇਖ ਲੈ ਆਪਣਾ ਦੇਸ਼। ਹਰ ਕੋਈ ਗੰਮ ਦੀ ਸੁਣੀ ਚੜਿਆ ਮਿਹਰ ਦੀ ਜੁਦਾ ਮਰਦਾ ਏ। ਸਾਡੀ ਚਾਰ ਦੀਵਾਰੀ ਅੰਦਰ ਖੌਫ ਤੇ ਪੈਦਾ ਡਰਦਾ ਏ। ਦੁੱਖ ਸਾਨੂੰ ਚੰਬੜ ਗਏ ਨੇ ਜਿਵੇਂ ਲਸੂੜਾ ਲੇਸ। ਬਾਬਾ ਕਹਿੰਦੇ ਆਏ ਆ ਕੇ ਦੇਖ ਲੈ ਆਪਣਾ ਦੇਸ਼। ਸਿਆਸਤਦਾਨ ਸਭ ਮੂਰਾ ਕੁਸ਼ਤੀ ਕਰ ਕਰ ਦੰਗਲ ਲਾਉਂਦੇ ਨੇ, ਇੱਕ ਦੂਜੇ ਦੇ ਦੁਸ਼ਮਣ ਬਣ ਬਣ ਸਾਨੂੰ ਇਹ ਵਿਖਾਉਂਦੇ ਨੇ। ਨੇਤੀ ਨਵਾਂ ਪੁਆੜਾ ਪਾਉਂਦੇ ਨਵੀਂ ਬਣਾ ਕੇ ਬੇਸ। ਬਾਬਾ ਕਹਿੰਦੇ ਆਦਮ ਆ ਕੇ ਦੇਖ ਲੈ। ਬੰਬ ਧਮਾਕਿਆਂ ਨਾਲ ਬਾਬਾ ਜੀ ਢੇਰ ਲਾਸ਼ਾਂ ਦੇ ਲੱਗਦੇ ਨੇ, ਹਰ ਗਲੀ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਹੜ ਹੰਦੂਆਂ ਦੇ ਵਗਦੇ ਨੇ। ਇਹ ਜ਼ੁਲਮ ਹੁਣ ਲੰਮਾ ਹੋਇਆ ਜਿਹਨੇ ਦੀਵਾਨੀ ਕੇਸ। ਬਾਬਾ ਕਾਇਦੇ ਆਦਮ ਆ ਕੇ ਦੇਖ ਲੈ ਆਪਣਾ ਦੇਸ਼। ਮਦਾਰੀ ਬਾਹਰੋਂ ਵਣ ਸੰਬੰਧੇ ਆਮ ਤਮਾਸ਼ਾ ਲਾਉਂਦੇ ਨੇ, ਪੁਤਲੀ ਵਾਂਗ ਨਚਾ ਕੇ ਸਾਨੂੰ ਜੀ ਆਪਣਾ ਪਰਚਾਉਂਦੇ ਨੇ। ਹਰ ਕੋਈ ਇੱਕ ਦੂਜੇ ਤੋਂ ਅੱਗੇ ਲਾਈ ਜਾਂਦਾ ਇਹ ਰੇਸ। ਕਾਇਦੇ ਆਦਮ ਵੈਰੀਆਂ ਇਹਨੂੰ ਚਾਰ ਚਫੇਰੇ ਰਲ ਕੇ ਘੇਰਾ ਪਾਇਆ ਹੈ, ਵੈਰੀਆਂ ਇਹਨੂੰ ਚਾਰ ਚਫੇਰੇ ਰਲ ਕੇ ਘੇਰਾ ਪਾਇਆ ਹੈ। ਜਿਹੜਾ ਕੋਈ ਸੀ ਸੱਜਣ ਬੇਲੀ ਉਹ ਵੀ ਅੱਜ ਪਰਾਇਆ ਹੈ। ਦੁਸ਼ਮਣ ਇੱਥੇ ਸੱਜਣ ਬਣ ਕੇ ਫਿਰੇ ਵਟਾਈ ਭੇਸ। ਬਾਬਾ ਕਹਿੰਦੇ ਆਦਮ ਆ ਕੇ ਵੇਖ ਲੈ ਆਪਣਾ ਦੇਸ਼। ਇਸ ਧਰਤੀ ਦੇ ਸਭ ਵਡੇਰੇ ਕੰਮ ਵਿਗਾੜੀ ਜਾਂਦੇ ਨੇ, ਇਸ ਧਰਤੀ ਦੇ ਸਭ ਵਡੇਰੇ ਕੰਮ ਵਿਗਾੜੀ ਜਾਂਦੇ ਨੇ। ਸਾਡੇ ਬਾਗ ਦੇ ਮਾਲੀ ਸਾਡਾ ਬਾਗ ਉਜਾੜੀ ਜਾਂਦੇ ਨੇ, ਇਹਨਾਂ ਦੇ ਹੱਥੋਂ ਹਰ ਕਿਸੇ ਦੇ ਦਿਲ ਨੂੰ ਲੱਗੀ ਠੇਸ। ਬਾਬਾ ਕਹਿੰਦੇ ਆਦਮ ਆ ਕੇ ਵੇਖ ਲੈ ਆਪਣਾ ਦੇਸ਼। ਕਈ ਜਗ੍ਹਾ ਕਸ਼ਮੀਰ ਤੋਂ ਲੜੀਆਂ ਮਸਲਾ ਹੱਲ ਨਾ ਹੋਇਆ ਹੈ, ਸਾਡੇ ਦੇਸ਼ 'ਚ ਵੜ ਚੁਣ ਲਈ ਬੜਾ ਹੀ ਅੱਗ ਚੋਇਆ ਹੈ। ਜੇਕਰ ਮਿਰਜ਼ੇ ਠੱਲ ਨਾ ਪਾਈ ਬਾਦ ਨਹੀਂ ਆਉਣਾ ਇਸ। ਬਾਬਾ ਕਹਿੰਦੇ ਆਦਮ ਆ ਕੇ ਵੇਖ ਲੈ ਆਪਣਾ ਦੇਸ਼। ਸਾਨੂੰ ਤਾਂ ਹੁਣ ਲੱਗਦਾ ਜੇਕਰ ਰਹਿੰਦੇ ਆਪਣਾ ਦੇਸ਼।